ਕੱਲ ਨੂੰ ਕੀ ਕਰਨਾ ਮੈਂ ਕੱਲ ਨੂੰ or I might have a wedding or I'm financially stressed, marriage stress, children stress. ਪਰ ਇਹਨਾਂ ਨਾਲ ਆਪਾਂ ਕਿੱਦਾਂ ਮੈਨੇਜ ਕਰ ਸਕਦੇ ਹਾਂ? Stress is a part of life. Everybody has stress. Yeah. ਜਦੋਂ ਬੱਚੇ ਵੀ ਹੁੰਦੇ ਨੇ ਉਹਨਾਂ ਨੂੰ ਸਕੂਲ ਦੀ ਟੈਨਸ਼ਨ ਹੁੰਦੀ ਹੈ. A baby is wondering when they're going to get their next feed. ਲੇਕਿਨ ਜਦੋਂ ਅਸੀਂ ਸਟ੍ਰੈਸ ਵਿੱਚ ਰਿਸਪੌਂਡ ਕਰਨੇ ਆ ਰਿਐਕਟ ਕਰਨੇ ਆ it's never our best time. Can I self-diagnose myself like ਮੈਨੂੰ ਸਟ੍ਰੈਸ ਹੈਗਾ ਆ? ਜਦੋਂ ਤੁਸੀਂ ਦਿਮਾਗ ਵਿੱਚ ਸੋਚਦੇ ਹੋ ਤੁਹਾਨੂੰ ਨੀਂਦ ਨਹੀਂ ਆਉਂਦੀ that's an example of stress. ਜਿਹੜੀ ਸਾਡੀ ਬ੍ਰੇਨ ਹੈਗੀ ਉਹਨੂੰ ਪਤਾ ਨਹੀਂ ਹੁੰਦਾ ਅਸਲੀਅਤ ਸਟ੍ਰੈਸ ਕਿਹੜਾ ਹੈਗਾ or imaginary stress. ਸਾਡੀ ਬ੍ਰੇਨ ਦੇ ਵਿੱਚ ਕੈਮੀਕਲਸ ਹੁੰਦੇ ਨੇ ਕਈ ਕੈਮੀਕਲਸ ਦੇ ਨਾਲ ਸਾਡਾ ਸਟ੍ਰੈਸ ਵੱਧਦਾ ਹੈਗਾ ਤੇ ਕਈ ਕੈਮੀਕਲਸ ਦੇ ਨਾਲ ਸਾਡਾ ਜਿਹੜਾ ਸਟ੍ਰੈਸ ਹੈਗਾ ਉਹ ਘਟਦਾ ਹੈਗਾ. ਕੋਈ ਪੁਆਇੰਟਰ ਦੇ ਸਕਦੇ ਕਿੱਦਾਂ ਕਰਨਾ ਚਾਹੀਦਾ like breathing exercises or ਕਿੰਨੀ ਐਕਸਰਸਾਈਜ਼ ਕਰਨੀ ਚਾਹੀਦੀ ਹੈ? ਅਸੀਂ ਜਿਮ ਦਾ ਜ਼ਿਆਦਾ ਸੋਚਨੇ ਹੈਗੀਆਂ ਬਟ ਯੂ نو ਵਾਟ ਜਦੋਂ ਤੁਸੀਂ ਵਾਕ ਵਾਸਤੇ ਜਾਂਦੇ ਹੋ ਨਾ ਵਾਕਿੰਗ ਦੇ ਨਾਲ ਤੁਹਾਡੀ ਜਿਹੜਾ ਸਟ੍ਰੈਸ ਲੈਵਲ ਹੈਗਾ ਉਹ ਘਟਦਾ ਹੈਗਾ. ਜੇ ਕਿਸੇ ਨੂੰ ਆਪ ਵੀ ਪਤਾ ਹੋਵੇ they're stressed ਕਿਸੇ ਨੇ ਗੱਲ ਨਹੀਂ ਕਰਨੀ. ਅਸੀਂ ਬੱਚਿਆਂ ਨਾਲ ਕਰ ਸਕਨੇ ਆ ਕਿਸੇ ਨਾਲ ਕਰ ਸਕਨੇ ਆ ਸਟ੍ਰੈਸ ਦੀ ਗੱਲ. ਇਹਦਾ ਇਹ ਨਹੀਂ ਮਤਲਬ ਹੈਗਾ ਕਿ ਅਸੀਂ ਚਾਹੁੰਦੇ ਆ ਕੋਈ ਸਾਡਾ ਹੱਲ ਲੱਭੇ. Welcome to another episode of Empower Talks. ਜਿੱਥੇ ਅਸੀਂ ਚਾਹੁੰਦੇ ਆ ਸਾਡੀ ਕਮਿਊਨਿਟੀ ਲਈ ਇੱਕ ਰਿਸੋਰਸ ਹੋਵੇ ਜਿੱਥੇ ਅਸੀਂ ਕਮਿਊਨਿਟੀ ਦੀ ਹੈਲਪ ਕਰ ਸਕਦੇ ਹਾਂ ਟਾਕਿੰਗ ਅਬਾਊਟ ਸਟ੍ਰੈਸ, ਮਾਈਂਡਫੁਲਨੈਸ, ਰਿਲੇਸ਼ਨਸ਼ਿਪਸ, ਹੋਰ ਵੀ ਕਈ ਜਿਹੜੀਆਂ ਇਸ਼ੂਜ਼ ਆਪਣੀ ਕਮਿਊਨਿਟੀ 'ਚ ਹੈਗੀਆਂ ਆ ਜਿਹੜੀ ਕੋਈ ਗੱਲਾਂ ਨਹੀਂ ਕਰਨਾ ਚਾਹੁੰਦਾ or there's no outlets, there's no resources. ਜੇ ਅਸੀਂ ਇੱਕ ਬੰਦੇ ਦੀ ਵੀ ਹੈਲਪ ਕਰ ਸਕਦੇ ਹਾਂ guide him in the right direction. I think it's a big accomplishment. ਅੱਜ ਸਾਡੇ ਨਾਲ ਫਿਰ ਬੈਠੇ ਆ ਮੇਰੇ ਫਰੈਂਡ ਪਰਮਜੀਤ ਜਿਹੜੇ ਸਾਈਕੋਥੈਰੇਪਿਸਟ ਆ. ਇਹਨਾਂ ਨਾਲ ਅੱਜ ਗੱਲਾਂ ਕਰਾਂਗੇ about stress, how it affects ਕਿੰਨੇ like families. ਜੇ ਤੁਸੀਂ ਸੋਚੋ like everybody's stressed about something. ਕੱਲ ਨੂੰ ਕੀ ਕਰਨਾ ਮੈਂ ਕੱਲ ਨੂੰ or I might have a wedding or I'm financially stressed, marriage stress, children stress. Like ਇੱਦਾਂ ਦੀਆਂ ਚੀਜ਼ਾਂ ਹਰ ਇੱਕ ਦੇ ਲਾਈਫ 'ਚ ਹੈਗੀਆਂ ਆ ਪਰ ਇਹਨਾਂ ਨਾਲ ਆਪਾਂ ਕਿੱਦਾਂ ਮੈਨੇਜ ਕਰ ਸਕਦੇ ਹਾਂ? How can we cope with it? ਸੋ ਤੁਸੀਂ ਜੇ ਸਾਡੇ ਨਾਲ ਸ਼ੇਅਰ ਕਰ ਸਕਦੇ ਆ some tips, some pointers on how we can deal with the stress, it would be great. Yeah. So I'm Paramjeet and I'm a therapist living and practicing in Mississauga. And ਅੱਜ ਸਾਡਾ ਟੌਪਿਕ ਜਿਹੜਾ ਹੈਗਾ ਸਟ੍ਰੈਸ ਦਾ ਹੈਗਾ ਐਂਡ ਮੈਂ ਇਸ ਕਰਕੇ ਇਸ ਬਾਰੇ ਗੱਲ ਕਰਨਾ ਚਾਹੁੰਦੀ ਸੀ ਕਿਉਂਕਿ ਸਟ੍ਰੈਸ ਤੇ ਸਾਨੂੰ ਸਾਰਿਆਂ ਨੂੰ ਹੁੰਦਾ ਸੋ how do we deal with stress in a healthy way ਇਹ ਸਾਡਾ ਫੋਕਸ ਹੈਗਾ ਅੱਜ. ਐਂਡ ਜਦੋਂ ਮੈਂ ਸਟ੍ਰੈਸ ਬਾਰੇ ਸੋਚਣੀ ਆ ਲਾਈਕ ਸਾਰੇ ਮੇਰੇ ਪੇਸ਼ੈਂਟ ਜਿਹੜੇ ਆਉਂਦੇ ਨੇ ਮੇਰੇ ਕੋਲ ਕਿਸੇ ਨਾ ਕਿਸੇ ਤਰ੍ਹਾਂ ਦਾ ਉਹਨਾਂ ਕੋਲ ਸਟ੍ਰੈਸ ਹੈਗਾ. ਸੋ ਸਟ੍ਰੈਸ ਜਿਹੜਾ ਹੁੰਦਾ ਉਹਦਾ ਇਮੋਸ਼ਨਲ ਅਸਰ ਹੁੰਦਾ ਫਿਜ਼ੀਕਲ ਅਸਰ ਹੁੰਦਾ ਤੁਹਾਡੇ ਜਿਸਮ 'ਤੇ ਤੁਹਾਡੇ ਦਿਮਾਗ 'ਤੇ ਐਂਡ ਤੁਹਾਡੇ ਐਕਸ਼ਨਸ 'ਤੇ. ਸੋ ਜੇ ਅਸੀਂ ਥੋੜ੍ਹਾ ਜਿਹਾ ਰੈਕਗਨਾਈਜ਼ ਕਰ ਸਕਦੇ ਹਾਂ ਜਦੋਂ ਸਾਨੂੰ ਸਟ੍ਰੈਸ ਹੁੰਦਾ ਉਹਦੇ ਬਾਰੇ ਫਿਰ ਅਸੀਂ ਕੁਛ ਕਰ ਵੀ ਸਕਦੇ ਹਾਂ. ਸੋ ਦੈਟਸ ਦ ਪਰਪਸ. But how do you know when you're stressed? And ਜਦੋਂ ਇਹ ਤੁਹਾਨੂੰ ਕਿੱਦਾਂ ਮਹਿਸੂਸ ਹੋਗਾ like I need professional help ਜਾਂ ਮੈਂ ਆਪ ਡੀਲ ਕਰ ਸਕਦਾ ਹਾਂ with the stress? Like how do you know? So you know when you feel stress how do you know that you're feeling stress like ਤੁਹਾਡੇ ਜਿਸਮ 'ਚ ਕੀ ਹੁੰਦਾ ਮੈਂ ਤੁਹਾਨੂੰ ਸਮਝਾਉਂਦੀ ਹਾਂ. ਸੋ ਇੱਕ ਤੇ one aspect ਜਦੋਂ ਤੁਸੀਂ ਸਟ੍ਰੈਸ ਦਾ ਸੋਚਦੇ ਹੋ ਨਾ ਤੁਸੀਂ ਇਹ ਸੋਚੋ ਫਿਜ਼ੀਕਲੀ ਅਸੀਂ ਕਿੱਦਾਂ ਫੀਲ ਕਰਨੇ ਆ ਐਂਡ ਇਮੋਸ਼ਨਲੀ ਅਸੀਂ ਕਿੱਦਾਂ ਫੀਲ ਕਰਨੇ ਆ ਸਾਡੇ ਦਿਮਾਗ 'ਚ ਕਿੱਦਾਂ ਦੇ ਖਿਆਲ ਆਉਂਦੇ ਨੇ ਐਂਡ ਸੋ ਉਹਦੇ 'ਤੇ ਸਾਡਾ ਬਿਹੇਵੀਅਰ ਦਾ ਕੀ ਅਸਰ ਹੁੰਦਾ. ਸੋ one of the classical things you'll find with stress is you might feel anxious. You might notice in your body ਕਿ ਤੁਹਾਨੂੰ ਟੈਨਸ਼ਨ ਹੈਗੀ ਹੈ. ਤੁਸੀਂ ਨੋਟਿਸ ਕਰੋਗੇ ਤੁਹਾਡਾ ਹਾਰਟ ਰੇਟ ਜਿਹੜਾ ਹੈਗਾ ਉਹ ਫਾਸਟ ਹੋ ਸਕਦਾ. ਤੁਸੀਂ ਨੋਟਿਸ ਕਰ ਸਕਦੇ ਹੋ ਕਿ ਜਿਹੜੇ ਤੁਹਾਡੇ ਖਿਆਲ ਹੈਗੇ ਨੇ ਉਹਨਾਂ ਦੇ ਵਿੱਚ ਵੀ ਜਿੱਦਾਂ ਘਬਰਾਹਟ ਹੁੰਦੀ ਹੈ. ਸੋ ਜਦੋਂ ਤੁਸੀਂ ਇੱਦਾਂ ਫੀਲ ਕਰਦੇ ਹੋ ਦੈਟਸ ਐਨ ਐਗਜ਼ਾਮਪਲ ਆਫ ਸਟ੍ਰੈਸ. ਹਰ ਤਰ੍ਹਾਂ ਦੇ ਸਟ੍ਰੈਸ ਹੋ ਸਕਦੇ ਨੇ. ਸੋ ਅਸੀਂ ਜਦੋਂ ਸਟ੍ਰੈਸ ਸੋਚਦੇ ਹਾਂ ਕੰਮ ਦਾ ਸਟ੍ਰੈਸ ਹੋ ਸਕਦਾ ਪੈਸਿਆਂ ਦਾ ਸਟ੍ਰੈਸ ਹੋ ਸਕਦਾ ਰਿਸ਼ਤਿਆਂ ਦਾ ਸਟ੍ਰੈਸ ਹੋ ਸਕਦਾ. ਸੋ ਇਹ ਜਨਰਲ ਟੌਪਿਕ ਹੈਗੀ ਹੈ ਸਟ੍ਰੈਸ ਦੀ ਰਾਈਟ. ਐਂਡ ਜੇ ਤੁਸੀਂ ਰੈਕਗਨਾਈਜ਼ ਕਰ ਸਕਦੇ ਹੋ ਸਾਡੀ ਜਿਹੜਾ ਬਿਹੇਵੀਅਰ ਹੁੰਦਾ ਸਾਡੇ ਜਿਹੜੇ ਐਕਸ਼ਨਸ ਹੁੰਦੇ ਨੇ ਜਦੋਂ ਅਸੀਂ ਸਟ੍ਰੈਸ ਵਿੱਚ ਨਹੀਂ ਨਾ ਹੁੰਦੇ ਉਹ ਸਭ ਤੋਂ ਬੈਸਟ ਹੁੰਦੇ ਨੇ ਸਾਡੇ ਐਕਸ਼ਨ. ਲੇਕਿਨ ਜਦੋਂ ਅਸੀਂ ਸਟ੍ਰੈਸ ਵਿੱਚ ਰਿਸਪੌਂਡ ਕਰਨੇ ਆ ਰਿਐਕਟ ਕਰਨੇ ਆ ਇਟਸ ਨੈਵਰ ਆਰ ਬੈਸਟ ਟਾਈਮ.
ਸੋ ਜੇ ਅਸੀਂ ਬੱਚਿਆਂ ਨਾਲ ਗੱਲ ਕਰ ਰਹੇ ਹਾਂ, ਆਪਣੀ ਫੈਮਿਲੀ ਨਾਲ ਗੱਲ ਕਰ ਰਹੇ ਹਾਂ ਜਾਂ ਆਪਣੇ ਬੌਸ ਨਾਲ ਗੱਲ ਕਰ ਰਹੇ ਹਾਂ, ਜੇ ਤੇ ਅਸੀਂ ਸਟ੍ਰੈਸ ਵਿੱਚ ਹੈਗੇ ਹਾਂ, ਸਾਡੇ ਜਿਹੜੇ ਸਵਾਲ ਹੋਣੇ ਨੇ ਉਹ ਜਾਂ ਜਵਾਬ ਹੋਣੇ ਨੇ ਉਹ ਸਭ ਤੋਂ ਵਧੀਆ ਨਹੀਂ ਹੋਣਗੇ। So that's really why you want to know why you're stressed. But can an individual like myself, can I self-diagnose myself? Like, ਮੈਨੂੰ stress ਹੈਗਾ ਆ ਜਾਂ Yeah. ਨਹੀਂ ਹੈਗਾ? So, stress, everybody has stress. Everybody. Yeah, ਜਦੋਂ yeah. ਬੱਚੇ ਵੀ ਹੁੰਦੇ ਨੇ ਉਹਨਾਂ ਨੂੰ ਸਕੂਲ ਦੀ ਟੈਨਸ਼ਨ ਹੁੰਦੀ ਹੈ. A baby is wondering when they're going to get their next feed. So stress is a part of life. And when we know how to manage stress, then we have better outcomes. So stress, um, how do you know was your question? Negative stress will affect you um, kind of negatively. Yeah. So I'll just be like, okay, so what are the signs of a positive stress? Okay, so stress in your body is kind of like a nervous system reaction. So ਸਾਡੇ nervous system 'ਚ ਇੱਕ ਤੇ ਸਾਡੀ brain ਦੇ ਵਿੱਚ ਇੱਕ part ਹੁੰਦਾ ਹੈ ਜਿਹੜਾ ਨਾ stress recognize ਕਰਦਾ ਹੈ, ਤੇ ਇੱਕ ਸਾਡੀ part of the brain ਹੁੰਦਾ ਹੈ ਜਿਹਦੇ 'ਚ ਅਸੀਂ relaxation ਜ਼ਿਆਦਾ ਕਰਨੇ ਆ। ਜਦੋਂ ਸਟ੍ਰੈਸ ਹੁੰਦਾ ਨਾ ਉਹ ਜਿਹੜਾ ਨਰਵਸ ਸਿਸਟਮ ਹੈ ਜ਼ਿਆਦਾ ਐਕਸਾਈਟਿਡ ਹੋ ਜਾਂਦਾ ਹੈ, ਤੇ ਉਸ ਐਕਸਾਈਟਮੈਂਟ ਦੇ ਵਿੱਚ ਸਾਡੀ ਬਾਡੀ ਦੇ ਜਿਹੜੇ ਕੈਮੀਕਲਸ ਨੇ ਉਹ ਬਦਲ ਜਾਂਦੇ ਨੇ, ਤੇ ਉਹਦੇ ਵਿੱਚ ਵੀ ਡੋਨਟ ਫੀਲ ਗੁੱਡ। But stress is usually a good thing. It's trying to tell you that something's wrong. Okay? So ਅਸੀਂ recognize ਕਰਨਾ ਹੁੰਦਾ, if we're stressed, we have to pay attention to something. And your body functions best when it's not in stress mode, when it's in what they call the rest and digest. So there's two parts. We either are in rest and digest or we're in fight and flight mode. When you're in that fight and flight mode, that's when your stress is heightened. And ਜਿਹੜੀ ਸਾਡੀ brain ਹੈਗੀ ਉਹਨੂੰ ਪਤਾ ਨਹੀਂ ਹੁੰਦਾ ਅਸਲੀਅਤ stress ਕਿਹੜਾ ਹੈਗਾ or imaginary stress. So ਜੇ ਤੁਸੀਂ ਕੰਮ ਬਾਰੇ ਫਿਕਰ ਕਰ ਰਹੇ ਹੋ that tomorrow ਮੇਰਾ ਕੋਈ presentation ਹੈਗਾ ਜਾਂ maybe there's restructuring, ਮੈਨੂੰ ਪਤਾ ਨਹੀਂ ਮੇਰੀ job ਜੇ ਹੋਣੀ ਹੈ ਕਿ ਨਹੀਂ, so ਜਦੋਂ ਤੁਸੀਂ ਦਿਮਾਗ ਵਿੱਚ ਸੋਚਦੇ ਹੋ ਤੁਹਾਨੂੰ ਨੀਂਦ ਨਹੀਂ ਆਉਂਦੀ, that's an example of stress. So ਤੁਸੀਂ ਕੱਲ ਦਾ ਫਿਕਰ ਕਰ ਰਹੇ ਹੋ, ਇਹ ਤੁਹਾਡੀ brain ਜਿਹੜੀ ਉਹਨੂੰ ਪਤਾ ਨਹੀਂ ਹੈਗਾ ਅਸਲੀਅਤ ਕੀ ਹੈਗੀ ਹੈ and false imaginary stress ਕੀ ਹੈਗਾ, so ਉਹਦਾ reaction same ਹੁੰਦਾ। So our focus is always to try to be in a relaxed mode, then we're going to have a healthy response. ਸਾਡੀ judgment ਜਿਹੜੀ ਹੈ ਨਾ ਉਹ ਅੱਛੀ ਹੁੰਦੀ ਹੈ। So ਜਿੱਦਾਂ like say I have a friend, like ਮੈਨੂੰ ਕੀ sign ਦਿਖਣੇ ਚ, like what signs would I see in that individual, like ਉਹਨਾਂ ਦਾ behavior change ਹੋ ਜਾਂਦਾ, like the way they Yeah. interact with people, like So- and then like some people start eating more when they're stressed. So if you look at from a mental perspective, ਜਿਹੜੀਆਂ ਤੁਹਾਡੀਆਂ you might see that he's expressing a lot of worry. You might see that he's expressing frustration. You might see that he's withdrawn. You might see that he's irritable. You might see that he doesn't want to be part of work. He doesn't want to come to work. So ਤੁਹਾਡੀ behavior ਚ ਬਦਲ ਹੋ ਜਾਂਦਾ ਹੈ, ਤੁਹਾਡੇ actions ਬਦਲ ਹੋ ਜਾਂਦੇ ਨੇ, so ਇਹ ਸਾਰੀਆਂ signs ਹੈਗੀਆਂ ਨੇ that you could be having a lot of stress. You might have ਚਿੜਚਿੜਾਪਨ, ਤੁਸੀਂ ਘਰ ਚ ਜ਼ਿਆਦਾ ਝਗੜਾ ਹੋ ਸਕਦਾ, and so those are signs that you could be having stress. ਤੇ ਇਹਦਾ ਹੀ ਮਤਲਬ ਹੁੰਦਾ ਕਿ ਤੁਹਾਡੀ ਜਿਹੜੀ body ਹੈਗੀ ਹੈ, ਤੁਹਾਡਾ mind ਹੈਗਾ ਉਹ ਪਰੇਸ਼ਾਨ ਹੈਗਾ, ਉਹ ਥੱਕਿਆ ਵੀ ਹੋ ਸਕਦਾ, and ਉਸ ਬਾਰੇ there's lots of things that you can do, so that I think you have to know ਜਦੋਂ ਤੁਸੀਂ ਰਿਲੈਕਸਡ ਹੁੰਦੇ ਹੋ ਤੁਹਾਡੇ ਡਿਸੀਜਨਸ ਬੈਟਰ ਹੁੰਦੇ ਨੇ, ਹਰ ਵੇਲੇ ਤੁਹਾਡੀ ਕੋਸ਼ਿਸ਼ ਹੋਣੀ ਚਾਹੀਦੀ ਹੈ that you should be in a relaxed state, right? A calm state, and ਉਹ breathing through ਤੁਸੀਂ ਕਰ ਸਕਦੇ ਹੋ, you have to make sure you're exercising. You could That's going to be do my next question, if you can tell us ਜਿੱਦਾਂ 5 ਜਾਂ 10 ਚੀਜ਼ਾਂ ਜਿਹੜੀਆਂ ਕਰਨੀਆਂ ਚਾਹੀਦੀਆਂ to relieve stress, or how you should deal with it, like even to the chemical imbalance in your body, like if you exercise ਕੀ ਹੁੰਦਾ ਹੈ?
ਸੋ ਸਾਡੀ ਬ੍ਰੇਨ ਦੇ ਵਿੱਚ ਕੈਮੀਕਲਸ ਹੁੰਦੇ ਨੇ, ਕਈ ਕੈਮੀਕਲਸ ਦੇ ਨਾਲ ਸਾਡਾ ਸਟ੍ਰੈਸ ਵੱਧਦਾ ਹੈਗਾ ਤੇ ਕਈ ਕੈਮੀਕਲਸ ਦੇ ਨਾਲ ਸਾਡਾ ਜਿਹੜਾ ਸਟ੍ਰੈਸ ਹੈਗਾ ਉਹ ਘਟਦਾ ਹੈਗਾ। ਐਂਡ ਜਦੋਂ ਤੁਸੀਂ ਐਕਸਰਸਾਈਜ਼ ਕਰਦੇ ਹੋ, ਜਿਹੜੇ ਕੈਮੀਕਲਸ ਜਿਹਦੇ ਨਾਲ ਤੁਹਾਡੀ ਬਾਡੀ ਰਿਲੈਕਸ ਹੁੰਦੀ ਹੈ ਉਹ ਰਿਲੀਜ਼ ਹੋ ਜਾਂਦੇ ਨੇ। ਜਦੋਂ ਤੁਸੀਂ ਤੁਹਾਨੂੰ ਨਾ ਯੂ ਕੈਨ ਗੋ ਫॉर ਅ ਵਾਕ in nature, you can do breathing exercises, you can ਜਿਹੜੀ ਹੈ ਤੁਹਾਨੂੰ ਲਿਸਟ ਬਣਾਉਣੀ ਚਾਹੀਦੀ ਹੈ ਕਿ 5 ਚੀਜ਼ਾਂ ਦੇ ਨਾਲ ਤੁਸੀਂ ਆਪ ਨੋਟਿਸ ਕਰੋ ਕਿ ਤੁਹਾਡੇ ਨਾਲ ਕਿੱਦਾਂ ਤੁਸੀਂ ਕਿੱਦਾਂ ਰਿਲੈਕਸ ਹੋ ਸਕਦੇ ਹੋ। ਸੋ ਫॉर ਐਗਜ਼ਾਮਪਲ ਜਿਹੜੇ ਕਈ ਲੋਕ ਹੈਗੇ ਨੇ, they might do exercise, they might do ਪਾਠ, they might do prayers, they might read a book, and they might listen to music. So ਉਹ another ਸਾਰੀਆਂ ਚੀਜ਼ਾਂ so they should do something that they enjoy. So another mind ਕਿਤੇ ਹੋਰ ਜਾਵੇ। Yeah, and ਹਰ ਬੰਦੇ ਵਾਸਤੇ ਉਹਨਾਂ ਦੀ ਲਿਸਟ ਜਿਹੜੀ ਆਪਣੀ ਹੋ ਸਕਦੀ ਹੈ, they personalize it. ਸੋ ਮੇਰੀ ਪ੍ਰੈਕਟਿਸ ਵਿੱਚ ਮੈਂ ਹਰ ਵੇਲੇ ਪੁੱਛਣੀ ਹੁੰਦੀ ਹਾਂ ਜਦੋਂ ਲੋਕੀ ਆਉਂਦੇ ਨੇ ਸਟ੍ਰੈਸ ਦੱਸਦੇ ਨੇ ਮੈਨੂੰ ਟੈਨਸ਼ਨ ਹੈਗੀ ਹੈ, ਸਟ੍ਰੈਸ ਹੈਗੀ ਹੈ, ਮੈਂ ਉਹਨਾਂ ਨੂੰ ਹਰ ਵੇਲੇ ਐਂਡ ਤੇ ਪੁੱਛਣੀ ਹੁੰਦੀ ਹਾਂ, what gives you joy, what gives you pleasure? ਐਂਡ ਜੇ ਤੁਸੀਂ ਲਿਸਟ ਬਣਾ ਸਕਦੇ ਹੋ ਜਿਹੜੀਆਂ ਚੀਜ਼ਾਂ ਨਾਲ ਤੁਸੀਂ ਨੋਟ ਕਰਦੇ ਹੋ ਕਿ ਤੁਹਾਡਾ ਸਟ੍ਰੈਸ ਲੈਵਲ ਘਟਦਾ, ਤੁਹਾਨੂੰ ਖੁਸ਼ੀ ਆਉਂਦੀ ਹੈ, ਤੁਸੀਂ ਉਹ ਚੀਜ਼ਾਂ ਕਰੋ ਉਹਦੇ ਨਾਲ। ਐਂਡ ਆਈ ਥਿੰਕ ਬੀਇੰਗ ਇਨ ਨੇਚਰ, ਲਾਈਕ ਸਾਨੂੰ ਬਹੁਤ ਲੋੜ ਹੁੰਦੀ ਹੈ ਫਰੈਸ਼ ਏਅਰ ਦੀ, ਧੁੱਪ ਦੀ। ਜਦੋਂ ਅਸੀਂ ਨੇਚਰ ਦੇ ਵਿੱਚ ਹੁੰਦੇ ਆ, ਦਰੱਖਤਾਂ ਦੇ ਆਸ-ਪਾਸ ਹੁੰਦੇ ਆ, ਨੈਚੁਰਲ ਸੈਟਿੰਗ ਪਾਣੀ ਦੇ ਨੇੜੇ ਹੁੰਦੇ ਆ, ਸਾਡਾ ਇਹ ਸਾਇੰਸ ਦਾ ਹੈਗਾ, ਦਿਸ ਇਜ਼ ਪ੍ਰੂਵਨ ਵਿਦ ਸਾਇੰਸ, ਕਿ ਸਾਡੀ ਜਿਹੜੀ ਬਾਡੀ ਹੈ ਨਾ ਉਦੋਂ ਰਿਲੈਕਸ ਹੁੰਦੀ ਹੈ। ਜਦੋਂ ਤੁਸੀਂ ਸਮੁੰਦਰ ਦੇ ਨੇੜੇ ਜਾਂਦੇ ਹੋ, ਪਾਣੀ ਦੇ ਨੇੜੇ ਜਾਂਦੇ ਹੋ, your body is completely different than if you're in the city listening to city noises, cars, horns. When you're out by the ocean or by water, when you're in nature, your body just relaxes. That's when we feel the best. ਪਰ ਕਿਸੇ ਨੇ ਕਹਿਣਾ ਲਾਈਕ ਆਈ ਐਮ ਸਟ੍ਰੈਸਡ, ਮੈਂ ਜਿਮ ਕਿੱਦਾਂ ਜਾਵਾਂ? ਲਾਈਕ ਉੱਥੇ ਵੀ ਜਦੋਂ ਮੈਂ ਜਿਮ ਜਾਣਾ ਮੇਰਾ ਸਟ੍ਰੈਸ ਤੇ ਮੇਰੇ ਨਾਲ ਹੀ ਜਾਣਾ। ਲਾਈਕ how do you get out of that mindset? Like if I go to the gym, like you'll make me feel better, change of scenery, change of environment. Mhm. So gym is a really good point. I have not met, ਅਜੇ ਤੱਕ ਮੈਂ ਏਦਾਂ ਨਹੀਂ ਕਿਸੇ ਨੂੰ ਮਿਲੀ ਜਿਹੜਾ ਕਹਿੰਦਾ ਮੈਂ ਜਿਮ ਗਿਆ and I came out feeling worse, right? So the hardest part is getting to the gym, and you always feel better because it changes your brain chemistry. That's really the purpose. The other thing is, ਜਦੋਂ ਮੈਂ ਆਪਣੇ patients ਨੂੰ mindfulness ਦਾ teach ਕਰਨੀ ਹੈ ਨਾ, mindfulness is about being in the moment. ਇਸ ਵੇਲੇ ਤੁਸੀਂ ਕਿੱਦਾਂ ਦੇ ਖਿਆਲ ਹੈਗੇ ਨੇ ਤੁਹਾਡੇ, ਤੁਸੀਂ ਆਪਣੇ ਆਪ ਨੂੰ ਕਿੱਦਾਂ encouragement ਦੇ ਸਕਦੇ ਹੋ ਆਪਣੀ ਸੋਚਣੀ ਦੇ ਨਾਲ। ਐਂਡ ਜਦੋਂ ਤੁਸੀਂ ਆਪਣੇ ਆਪ ਨਾਲ ਗੱਲਾਂ ਕਰਦੇ ਹੋ, ਤੁਸੀਂ ਸਟ੍ਰੈਸ ਦੀਆਂ ਗੱਲਾਂ ਕਿੱਦਾਂ ਘਟਾ ਸਕਦੇ ਹੋ ਐਂਡ ਆਪਣੇ ਆਪ ਨੂੰ ਪੋਜ਼ਿਟਿਵਿਟੀ ਐਂਡ ਐਨਕਰੇਜਮੈਂਟ ਕਿੱਦਾਂ ਦੇ ਸਕਦੇ ਹੋ। ਸੋ ਉੱਦਾਂ ਦੇ ਖਿਆਲ ਤੁਸੀਂ ਕਹਿ ਸਕਦੇ ਹੋ ਲਾਈਕ come on Gob, I can handle this, I'll find a way out of this, I'm able to solve my problems. ਇੱਦਾਂ ਦੀਆਂ ਚੀਜ਼ਾਂ ਜਦੋਂ ਤੁਸੀਂ ਆਪਣੇ ਆਪ ਨੂੰ ਐਨਕਰੇਜ ਕਰਦੇ ਹੋ ਨਾ, ਉਹਦੇ ਨਾਲ ਤੁਹਾਡਾ ਹੌਸਲਾ ਵੱਧਦਾ ਹੈਗਾ ਐਂਡ ਉਹਦੇ ਨਾਲ ਤੁਹਾਡਾ ਸਟ੍ਰੈਸ ਵੀ ਘਟ ਸਕਦਾ। Because as you said, ਦਿਮਾਗ ਨੂੰ ਇਹ ਨਹੀਂ ਪਤਾ is it real or if it's not real. So if you're telling it positive things, it's going to believe those positive things. Yeah, so part of mindfulness is to see awareness ਵਿੱਚ ਆਪਣੀ ਨਾ, ਤੁਸੀਂ ਆਪਣੇ ਮਨ ਨੂੰ ਕੀ ਕਹਿ ਰਹੇ ਹੋ, ਤੁਹਾਨੂੰ ਉਹਦਾ ਸਮਝਣਾ ਚਾਹੀਦਾ ਹੈਗਾ। ਐਂਡ ਮੋਸਟ ਪੀਪਲ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਜਦੋਂ ਸਟ੍ਰੈਸ ਵਿੱਚ ਹੈਗੇ ਹਾਂ, ਅਸੀਂ ਆਪਣੇ ਆਪ ਨੂੰ ਕਿਹੜੀਆਂ ਗੱਲਾਂ ਕਹਿ ਰਹੇ ਹਾਂ, ਉਸ ਗੱਲਾਂ ਦੇ ਨਾਲ ਅਸੀਂ ਆਪਣਾ ਸਟ੍ਰੈਸ ਵਧਾ ਰਹੇ ਹਾਂ ਜਾਂ ਘਟਾ ਰਹੇ ਹਾਂ। ਸੋ ਸਾਡੇ ਆਪ ਵਿੱਚ ਉਹ ਚੀਜ਼ ਹੈਗੀ ਹੈ ਜਿਹਦੇ ਨਾਲ ਅਸੀਂ ਆਪਣਾ ਓਨ ਸਟ੍ਰੈਸ ਜਿਹੜਾ ਘਟਾ ਸਕਦੇ ਹਾਂ, just by thinking not just positive but realistic. So most people ਉਹ ਸੋਚਦੇ ਨਹੀਂ ਹੈਗੇ ਕਿ ਹਾਲੇ ਤੱਕ ਮੈਂ ਕੰਮ ਕਰ ਰਿਹਾ ਹੈਗਾ, ਮੈਂ ਆਪਣੀ ਫੈਮਿਲੀ ਨੂੰ ਸਪੋਰਟ ਕਰ ਰਿਹਾ, ਮੇਰੀ ਸਿਹਤ ਠੀਕ ਹੈਗੀ ਹੈ, ਮੈਂ ਜਿਹੜੇ ਕੰਮ ਮੈਂ ਕਰਨਾ ਚਾਹੀਦੇ ਨੇ ਮੈਂ ਸਾਰੇ ਉਹ ਕਰ ਰਿਹਾ। ਅਸੀਂ ਇੱਦਾਂ ਦੀਆਂ ਗੱਲਾਂ ਨਹੀਂ ਆਪਣੇ ਆਪ ਨੂੰ ਕਹਿੰਦੇ, ਅਸੀਂ ਆਪਣੇ ਆਪ ਨੂੰ ਇਹ ਕਹਿੰਦੇ ਹਾਂ ਕਈ ਵਾਰੀ ਜੇ ਤੇਰੀ ਜੌਬ ਛੁੱਟ ਗਈ ਤੇ ਤੂੰ ਕੀ ਕਰੇਗਾ, ਜੇ ਤੂੰ ਆਪਣੀ ਫੈਮਿਲੀ ਨੂੰ ਸਪੋਰਟ ਕਰੇਗਾ ਫਿਰ ਕੀ ਹੋਏਗਾ। ਤੁਸੀਂ ਆਪਣੇ ਆਪ ਨੂੰ ਨੈਗੇਟਿਵ ਚੀਜ਼ਾਂ ਵੀ ਕਹਿ ਸਕਦੇ ਹੋ, ਬਈ ਤੂੰ ਠੀਕ ਨਹੀਂ ਕਰ ਰਿਹਾ, ਕਦੀ ਨਹੀਂ ਠੀਕ ਕਰਦਾ, ਤੇਰੇ ਹਾਲਾਤ ਇੱਦਾਂ ਹੀ ਰਹਿਣੇ ਹੈਗੇ ਨੇ। ਸੋ ਦੋਜ਼ ਆਰ very negative cognitions And it's just causing you more stress. that don't serve you at all. Yeah, ਉਹਦੇ ਨਾਲ ਤੁਹਾਡਾ ਜਿਹੜਾ ਸਟ੍ਰੈਸ ਹੈਗਾ ਉਹ ਵੱਧਦਾ ਹੈਗਾ।
ਸੋ ਆਪਣੀ ਬਾਡੀ ਨੂੰ ਤੁਸੀਂ ਰਿਲੈਕਸ ਕਰਨਾ ਹੈ, ਆਪਣੇ ਮਨ ਨੂੰ ਤੁਸੀਂ ਰਿਲੈਕਸ ਕਰਨਾ ਹੈ ਐਂਡ ਆਪਣੇ ਇਮੋਸ਼ਨਸ ਨੂੰ ਤੁਸੀਂ ਰਿਲੈਕਸ ਕਰਨਾ ਸੋ ਹੈ। ਤੁਸੀਂ ਕੋਈ ਪੁਆਇੰਟਰ ਦੇ ਸਕਦੇ ਹੋ ਕਿੱਦਾਂ ਕਰਨਾ ਚਾਹੀਦਾ, ਲਾਈਕ ਬਰੀਥਿੰਗ ਐਕਸਰਸਾਈਜ਼ਸ ਔਰ ਕਿੰਨੀ ਐਕਸਰਸਾਈਜ਼ ਕਰਨੀ ਚਾਹੀਦੀ ਹੈ? ਲਾਈਕ ਦੇयर ਇਜ਼ ਨੋ ਐਕਸਕਿਊਜ਼, ਜੇ ਤੁਸੀਂ YouTube ਤੇ ਵੀ ਲੱਭ ਸਕਦੇ ਹੋ 20-15 ਮਿੰਟ ਦੀ ਐਕਸਰਸਾਈਜ਼ ਫੋਲੋ ਕਰਨ। To be honest with you, go, ਅਸੀਂ ਜਿਮ ਦਾ ਜ਼ਿਆਦਾ ਸੋਚਨੇ ਹੈਗੇ ਆ, ਬਟ ਯੂ نو ਵਾਟ, ਜਦੋਂ ਤੁਸੀਂ ਵਾਕ ਵਾਸਤੇ ਜਾਂਦੇ ਹੋ ਨਾ, ਉਹ ਵਾਕਿੰਗ ਦੇ ਨਾਲ ਤੁਹਾਡੀ ਜਿਹੜਾ ਸਟ੍ਰੈਸ ਲੈਵਲ ਹੈਗਾ ਉਹ ਘਟਦਾ ਹੈਗਾ। ਪਰ ਜਦੋਂ ਤੁਸੀਂ ਵਾਕਿੰਗ ਜਾਂਦੇ ਹੋ, ਤੁਸੀਂ ਆਪਣੇ ਸਾਰੇ ਜਿਹੜੇ ਸੈਂਸਿਸ ਹੈਗੇ ਨੇ ਨਾ, ਸੈਂਸਿਸ ਮਤਲਬ ਤੁਹਾਡੀ ਨਜ਼ਰ, ਤੁਹਾਡੀ ਹੀਅਰਿੰਗ, ਤੁਹਾਡੀ ਸਮੈਲ, ਤੁਹਾਡੀ ਟੇਸਟ, ਤੁਹਾਡਾ ਟੱਚ, ਉਹ ਤੁਸੀਂ ਆਪਣੀ ਵਾਕਿੰਗ ਦੇ ਵਿੱਚ ਲਿਆਉਣਾ ਹੈਗਾ। ਜੇ ਤੇ ਤੁਸੀਂ ਵਾਕ ਕਰਕੇ ਸੋਚ ਰਹੇ ਹੋ ਆਪਣੀ ਟੈਨਸ਼ਨਸ ਬਾਰੇ, ਉਹਦਾ ਫਾਇਦਾ ਨਹੀਂ ਹੈਗਾ। ਜਦੋਂ ਤੁਸੀਂ ਤੁਰਦੇ ਆ ਨਾ, ਤੁਸੀਂ ਧਿਆਨ ਦੇਵੋ ਮੇਰੇ ਪੈਰ ਜਿੱਦਾਂ, ਹਾਊ ਮਾਈ ਬਾਡੀ ਇਜ਼ ਮੂਵਿੰਗ, ਮੈਂ ਅੱਗੇ ਆਪਣਾ ਪੈਰ ਕਿੱਦਾਂ ਰੱਖ ਰਿਹਾ ਹੈਗਾ, ਮੈਨੂੰ ਸਮੈਲ ਕਿਹੜੇ ਆ ਰਹੇ ਹੈਗੇ ਨੇ, ਮੈਨੂੰ ਦਰਖਤਾਂ ਦੀ ਆਵਾਜ਼ ਆ ਰਹੀ ਹੈ, ਕੋਈ ਚਿੜੀਆਂ ਦੀ ਆਵਾਜ਼ ਆ ਰਹੀ ਹੈ, ਸਮੈਲ ਕਿੱਦਾਂ ਦੀ ਹੈਗੀ ਹੈ ਨੇਚਰ ਦੇ ਵਿੱਚ, ਸੋ ਬੀ ਪ੍ਰੈਜ਼ੈਂਟ। ਟਸਟ, ਯੈਸ। ਸੋ ਤੁਸੀਂ ਆਪਣੇ ਸਾਰੇ ਜਿਹੜੇ ਸੈਂਸਿਸ ਨੇ ਨਾ, ਤੁਸੀਂ ਆਪਣੀ ਉਸ ਮੋਮੈਂਟ ਦੇ ਵਿੱਚ ਲਿਆਉਣਾ ਹੈਗਾ। ਦੈਟ ਇਜ਼ ਮਾਈਂਡਫੁਲਨੈਸ। ਐਂਡ ਉਹਦੇ ਨਾਲ ਤੁਸੀਂ ਆਪਣਾ ਸਟ੍ਰੈਸ ਘਟਾ ਸਕਦੇ ਹੈਗੇ ਹੋ, ਕਿਉਂਕਿ ਤੁਹਾਨੂੰ ਨਾ ਇੰਟੈਂਸ਼ਨ ਹੋਣਾ ਚਾਹੀਦਾ। ਸੋ ਇਹਦਾ ਮਤਲਬ ਹੈ ਤੁਹਾਡੀ ਸੋਚਣੀ ਹੋਣੀ ਚਾਹੀਦੀ ਹੈ ਉਸ ਪਾਸੇ ਕਿ ਮੈਂ ਆਪਣਾ ਸਟ੍ਰੈਸ ਜਿਹੜਾ ਇਸ ਵੇਲੇ ਘਟਾ ਰਿਹਾ। ਲਿਸਨ, ਜੇ ਤੇ ਤੁਸੀਂ ਬਹਿ ਕੇ ਚਾਹ ਵੀ ਪੀਣਾ ਚਾਹੁੰਦੇ ਹੋ ਨਾ, ਜੇ ਤੁਸੀਂ ਚਾਹ ਪੀ ਰਹੇ ਹੋ ਪਰ ਤੁਹਾਡਾ ਦਿਮਾਗ ਹੈਗਾ ਬਈ ਮੈਂ ਇਸ ਤਰ੍ਹਾਂ ਮੇਰੀ ਲੜਾਈ ਹੋਈ ਹੈ ਕਿਸੇ ਨਾਲ, ਮੈਂ ਇਦਾਂ ਕਿਉਂ ਬੋਲਿਆ ਹੈਗਾ, ਮੇਰੀ ਵਾਈਫ ਮੇਰੀ ਕਿਉਂ ਨਹੀਂ ਸੁਣ ਰਹੀ ਹੈਗੀ, ਜੇ ਤੇ ਤੁਹਾਡੇ ਖਿਆਲ ਉੱਧਰ ਹੈਗੇ ਨੇ, ਤੁਹਾਨੂੰ ਚਾਹ ਪੀਣ ਦਾ ਕੋਈ ਫਾਇਦਾ ਨਹੀਂ ਹੈਗਾ। ਪਰ ਜੇ ਤੁਸੀਂ ਸੋਚੋ ਨਾ, ਮੈਂ ਚਾਹ ਦਾ ਕੱਪ ਲੈ ਰਹੀ ਹਾਂ ਇਸ ਵੇਲੇ ਐਂਡ ਮੈਂ ਇਹਦਾ ਹੀ ਧਿਆਨ ਰੱਖਣਾ ਹੈਗਾ, ਮੈਂ ਹੌਲੀ ਹੌਲੀ ਆਪਣਾ ਰਿਲੈਕਸ ਕਰਨਾ ਹੈ, ਸਾਹ ਲੈਣਾ ਹੈ ਐਂਡ ਜਿੱਦਾਂ ਮੈਂ ਪਿਆਰ ਨਾਲ ਚਾਹ ਬਣਾਈ ਹੈ, ਮੈਂ ਉਸੇ ਆਈ ਡੋਨਟ ਨੋ ਸੈਜ ਟਰਮੇ ਨਾਲ ਮੈਂ ਆਪਣੀ ਚਾਹ ਪੀਣੀ ਹੈ। ਜੇ ਤੇ ਤੁਸੀਂ ਉੱਦਾਂ ਪੀਓਗੇ ਨਾ, ਫਿਰ ਉਹ ਚਾਹ ਪੀਣ ਦਾ ਬੜਾ ਫਾਇਦਾ ਹੈਗਾ ਐਂਡ ਉਹਦੇ ਨਾਲ ਵੀ ਤੁਹਾਡਾ ਸਟ੍ਰੈਸ ਜਿਹੜਾ ਘਟ ਸਕਦਾ ਹੈ। ਸੋ ਸਟ੍ਰੈਸ, ਮੈਨੇਜਿੰਗ ਸਟ੍ਰੈਸ ਇਜ਼ ਐਨ ਐਟੀਟਿਊਡ, ਇਟਸ ਅ ਮਸਲ that you have to exercise। ਜਿੱਦਾਂ ਤੁਸੀਂ ਐਕਸਰਸਾਈਜ਼ ਕਰਦੇ ਹੋ ਨਾ, ਜੇ ਤੇ ਤੁਸੀਂ ਧਿਆਨ ਦਿਓ ਆਪਣੇ ਸਟ੍ਰੈਸ ਨੂੰ ਰਿਲੈਕਸ ਕਰਨ ਵਾਸਤੇ, then every day ਜਿਸ ਤਰ੍ਹਾਂ ਤੁਸੀਂ ਨਹਾਉਂਦੇ ਹੈਗੇ ਹੋ, ਜਿਸ ਤਰ੍ਹਾਂ ਤੁਸੀਂ ਖਾਂਦੇ ਹੈਗੇ ਹੋ, ਤੁਸੀਂ ਆਪਣਾ ਸਟ੍ਰੈਸ ਵੀ ਇਸ ਤਰ੍ਹਾਂ ਹੀ ਮੈਨੇਜ ਕਰਨਾ ਹੈਗਾ ਕਿ ਤੁਹਾਡਾ ਫੋਕਸ ਹੋਣਾ ਚਾਹੀਦਾ। ਸੋ 2007 ਮੈਂ ਆਪਣਾ ਮਾਈਂਡਫੁਲਨੈਸ ਦਾ ਸਰਟੀਫਿਕੇਟ ਲਿਆ ਹੈਗਾ ਸੀਗਾ ਐਂਡ ਉਹ ਹੈਗਾ ਸੀਗਾ 7 ਦਿਨਾਂ ਵਾਸਤੇ, ਸਵੇਰ ਤੋਂ ਲੈ ਕੇ 7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ। ਇਟ ਵਾਸ ਜਸਟ ਮੈਡੀਟੇਸ਼ਨ ਐਂਡ ਲੈਕਚਰਸ ਐਂਡ ਉਹਦੇ ਨਾਲ ਮੇਰੀ ਜ਼ਿੰਦਗੀ ਬਦਲ ਗਈ ਸੀਗੀ। ਇਟਸ ਨਾਟ ਲਾਈਕ ਮੇਰੀ ਜ਼ਿੰਦਗੀ ਉਸ ਤੋਂ ਪਹਿਲਾਂ ਅੱਛੀ ਸੀਗੀ। I have so many blessings, so many blessings. But I think after that that workshop retreat, ਮੇਰੀ ਲਾਈਫ ਰੀਲੀ ਬਦਲ ਗਈ ਸੀ ਕਿਉਂਕਿ ਮੈਂ ਨਾ ਧਿਆਨ ਕੀ, ਮੈਂ ਆਪਣੀ ਲਾਈਫ ਵਿੱਚ ਜਿੱਦਾਂ ਉੱਠ ਪਈ ਸੀ। ਆਈ ਵੋਕ ਅਪ ਐਂਡ ਜਦੋਂ ਮੈਨੂੰ ਸਟ੍ਰੈਸ ਵੀ ਹੁੰਦਾ ਸੀ, ਜਦੋਂ ਮੈਂ ਆਪਣੇ ਬੱਚਿਆਂ ਨਾਲ ਗੱਲ ਕਰਦੀ ਸੀ, ਹਸਬੈਂਡ ਨਾਲ ਗੱਲ ਕਰਦੀ ਸੀਗੀ, ਜਦੋਂ ਮੈਂ ਆਪਣੇ ਪੇਸ਼ੈਂਟਸ ਨਾਲ ਗੱਲ ਕਰਨੀ ਆ, ਉਹ ਮੇਰੀ ਲਾਈਫ ਬਦਲ ਗਈ ਸੀ ਕਿਉਂਕਿ ਮੈਂ ਫੁੱਲੀ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੇਰਾ ਫੋਕਸ ਹੈਗਾ ਮੈਂ ਸਿਰਫ ਤੁਹਾਡੇ ਤੇ ਫੋਕਸ ਕਰਨਾ ਹੈ ਤੇ ਉਹਦੇ ਨਾਲ ਕੀ ਹੁੰਦਾ ਕਿ ਮੈਂ ਆਪਣੀ ਜ਼ਿੰਦਗੀ ਜਿਹੜੀ ਹੈ ਨਾ ਜ਼ਿਆਦਾ ਫੁਲਫਿਲਡ ਹੈਗੀ ਹੈ, ਜ਼ਿਆਦਾ ਜੋਏ ਹੈਗਾ ਐਂਡ ਸੈਟਿਸਫੈਕਸ਼ਨ ਬਹੁਤ ਹੈਗੀ ਹੈ। So that's all with reducing stress. Because your brain's not everywhere. Yeah, because my brain's not thinking ਕੱਲ ਕੀ ਹੋਇਆ ਸੀਗਾ, ਅੱਗੇ ਜਾ ਕੇ ਕੀ ਹੋਣਾ ਹੈਗਾ, ਜਦੋਂ ਮੈਂ ਇੱਥੋਂ ਜਾਣਾ ਹੈਗਾ ਮੇਰੀ ਟ੍ਰੈਫਿਕ ਕਿੱਦਾਂ ਹੋਣੀ ਹੈ। ਸੋ ਇਸ ਵੇਲੇ ਮੇਰਾ ਧਿਆਨ ਸਿਰਫ ਇਸ ਮੋਮੈਂਟ 'ਚ ਹੈਗਾ ਐਂਡ ਜਦੋਂ ਤੁਸੀਂ ਆਪਣਾ ਸਟ੍ਰੈਸ ਰਿਡਿਊਸ ਕਰਨਾ ਚਾਹੁੰਦੇ ਹੋ ਮਾਈਂਡਫੁਲਨੈਸ ਦੇ ਨਾਲ, ਉਹ ਫਿਰ ਸਟ੍ਰੈਸ ਜਿਹੜਾ ਨਾ, ਜੇ ਤੁਹਾਨੂੰ 100% ਸਟ੍ਰੈਸ ਹੈਗਾ, 90% ਸਟ੍ਰੈਸ ਹੈਗਾ, ਤੇ ਤੁਸੀਂ ਰਿਡਿਊਸ ਕਰ ਸਕਦੇ ਹੋ 50% ਤੱਕ। ਦੈਟਸ ਅਮੇਜ਼ਿੰਗ। ਤੁਹਾਡਾ ਬਲੱਡ ਪ੍ਰੈਸ਼ਰ ਡਾਊਨ ਜਾਂਦਾ ਹੈ, ਤੁਹਾਡੀ ਪਲਸ ਜਿਹੜੀ ਨੋਰਮਲ ਆਉਂਦੀ ਹੈ, ਤੁਹਾਡੇ ਰਿਸ਼ਤੇ ਅੱਛੇ ਹੁੰਦੇ ਨੇ, ਤੁਸੀਂ ਗੱਲਬਾਤ ਕਿਸੇ ਨਾਲ ਜਿਹੜੀ ਕਰਦੇ ਹੈਗੇ ਹੋ, ਉਹਦੀ ਫੁਲਫਿਲਮੈਂਟ, ਸੈਟਿਸਫੈਕਸ਼ਨ ਹੋਰ ਹੀ ਹੁੰਦੀ ਹੈ। So like ਪਾਠ ਵੀ ਸੁਣ ਸਕਦੇ ਆ, if that's like your sort of meditation. Yeah, ਜਿਹੜੀ ਚੀਜ਼ ਨਾਲ ਤੁਸੀਂ enjoy ਕਰਦੇ ਹੋ, if you have a dog and you go out for a walk with your dog, ਜੇ ਤੁਸੀਂ ਪਾਠ, listen, ਮੈਂ ਤੁਹਾਨੂੰ ਇੱਕ research ਦਾ ਦੱਸਣੀ ਆ, ਜਿਹੜੇ ਪੇਸ਼ੈਂਟਸ ਹੈਗੇ ਨੇ ਨਾ, ਉਹਨਾਂ ਦੀ ਆਪਰੇਸ਼ਨ ਹੁੰਦਾ, ਕੁਛ ਪੇਸ਼ੈਂਟਸ ਹੈਗੇ ਸੀ ਆਪਰੇਸ਼ਨ ਤੋਂ ਬਾਅਦ ਉਹ ਹੈਡਫੋਨਸ ਲਾ ਕੇ ਆਪਣੀ ਮਿਊਜ਼ਿਕ ਸੁਣ ਸਕਦੇ ਸੀ। ਇਹ ਨਹੀਂ ਸੀ
specific music. ਕਿਸੇ ਨੇ rock and roll ਲਾਇਆ, ਕਿਸੇ ਨੇ classical ਸੁਣਨੀ ਹੈਗੀ ਹੈ, ਕਿਸੇ ਨੇ ਆਪਣੇ ਭਜਨ ਸ਼ਬਦ ਜੋ ਮਰਜ਼ੀ ਤੁਸੀਂ ਸੁਣੋ। ਜਿਹੜੇ ਪੇਸ਼ੈਂਟਸ ਉਹ ਸੁਣਦੇ ਰਹੇ ਨੇ ਨਾ, ਉਹਨਾਂ ਨੂੰ ਦਵਾਈ ਦੀ ਲੋੜ ਘੱਟ ਪਈ ਹੈ significantly. They didn't need as much medication because ਜਦੋਂ ਤੁਸੀਂ ਮਿਊਜ਼ਿਕ ਸੁਣਦੇ ਹੋ ਜਾਂ ਪਾਠ ਕਰਦੇ ਹੋ, ਜੋ ਤੁਸੀਂ ਕਰਦੇ ਹੋ, ਉਹਦੇ ਨਾਲ ਨਾ ਤੁਹਾਡੀ ਬ੍ਰੇਨ ਜਿਹੜੀ ਹੈ ਕੈਮੀਕਲਸ ਜਿਹੜੇ ਦੇ ਨਾਲ ਤੁਸੀਂ ਰਿਲੈਕਸਡ ਹੁੰਦੇ ਹੋ, ਸੈਟਿਸਫਾਈਡ ਹੁੰਦੇ ਹੋ, ਉਹ ਜ਼ਿਆਦਾ ਰਿਲੀਜ਼ ਹੁੰਦੇ ਨੇ। So it doesn't matter whether it's music, prayer, listening to a book. It doesn't matter what it is, but you have to have focus and intention that I'm doing this to relax. Then it's effective. Yeah. But most people, if you're at the gym and you're still thinking about something that, you know, your kid said to you in the morning, or road rage, or a driver that cut you off, then your brain is still there. Your brain is not at the gym. Your brain doesn't know you're at the gym. Your brain 100%. still thinks that you're in that car and having road rage. So is there a way to bring yourself to the present? The best way that you can focus on the present is bring all your senses into that moment. ਜਿੱਦਾਂ ਅਸੀਂ ਹੁਣ ਬੈਠੇ ਆ ਨਾ, ਤੁਸੀਂ ਇਹ ਸੋਚਣਾ ਹੈਗਾ ਕਿ ਤੁਸੀਂ ਕੁਰਸੀ ਤੇ ਬੈਠੇ ਹੋ, ਤੁਹਾਡਾ ਫੋਕਸ ਹੈਗਾ ਕਿ ਮੇਰੀ ਬਾਡੀ ਮੈਨੂੰ ਇਸ ਵੇਲੇ ਸਪੋਰਟ Do I ਕਰ look ਰਹੀ ਹੈ। good? Huh? Do I look look good? good? Yeah, so you're thinking of all these kind of things, but the way to be fully present is, what am I looking at? Undivided attention. How do you give this moment undivided attention? Undivided attention means looking at a person. Okay. Putting your cell phone away. Looking at the person, giving them the best gift you can give someone is your Okay. undivided attention. That's what I say. So, you know, sometimes ਅਸੀਂ ਬੱਚਿਆਂ ਨਾਲ ਗੱਲ ਕਰ ਰਹੇ ਹਾਂ, we're looking at our phone, ਅਸੀਂ cooking ਕਰ ਰਹੇ ਹਾਂ. If you really want to give somebody the best gift, it's not material, it's your attention. So in this moment, I'm looking at you, I'm focusing on what you're saying, ਤੁਹਾਡਾ concentration, ਮੇਰਾ concentration ਤੁਹਾਡੇ ਤੇ ਹੈਗਾ। So ਇਹ ਸਾਰੀਆਂ ਚੀਜ਼ਾਂ ਇਸ moment ਤੇ ਨਾ, that's what makes this moment unique and meaningful. So maybe you can tell us about stress in your personal experience, even in the last few days. In the last few days? Yeah, how is it It's- manifested in your day-to-day journey? No, it's always like, you know, my contract's going to be coming to an end in February, which is still 3 months away. But it's always like, oh, what am I going to do in 3 months? Even though I know we'll probably get extended, it's just what if, right? Mhm. But I mean, like going back to like even when the kids were young, I remember we were at Costco, me and the kids, and ਸਾਡੇ ਨਾਲ like an older couple ਬੈਠਾ ਸੀਗਾ, and mine two were fighting. I think they were having French fry ਇੱਕ ਦੂਜੇ ਤੇ ਸਿੱਟਣ ਡਿਆ ਸੀ, and then the other lady looks over and she starts laughing, and I'm like, ਇਹ ਕਦੀ stress ਘਟਦਾ ਵੀ ਆ? She's like, no. She's like, ਜਦੋਂ ਵੱਡੇ ਹੋ ਗਏ, he's gonna have bigger problems, bigger stress, right? She's like, stress ਤਾਂ ਰਹਿਣਾ ਹੀ ਆ, like as you said, it's just how you deal with the stress, right? And ਜਿੱਦਾਂ ਜਿੱਦਾਂ ਹੁਣ ਨਿਆਣੇ ਵੱਡੇ ਹੁੰਦੇ ਆ, now ਅਸੀਂ ਵੀ ਨਿਆਣੇ ਸੀ, like so I know what to expect, right? So it's like ਇੰਨਾ ਵੀ ਨਹੀਂ stress ਹੁੰਦਾ ਜਦੋਂ ਉਹ ਕੁਛ ਕਰਦੇ ਆ, because like, okay, ਮੈਂ ਵੀ ਉੱਥੇ ਹੀ ਲੰਘੇ ਆ, Mhm. right? Mhm. And it's like, and then my daughter sometimes says to my son, she's like, you know, they were born here, right? ਉਹਨਾਂ ਨੇ ਵੀ ਸਾਰਾ ਕੁਛ ਕੀਤਾ ਹੈ, like they're not kids. Like, why are you trying to hide stuff, right? And it Mhm. just makes me laugh, and I'm like, oh my God, he's me. Like when I was 21, I did all the things he does. So, you know, we often talk about this, like ਜਿਹੜੇ grandparents ਹੁੰਦੇ ਨੇ ਨਾ, ਉਹ ਪਤਾ ਜ਼ਿਆਦਾ relaxed ਹੁੰਦੇ ਨੇ, ਇਸ ਕਰਕੇ relaxed ਹੁੰਦੇ ਨੇ because ਉਹਨਾਂ ਨੇ already experience ਦੇਖ ਲਿਆ, ਸਾਡੇ right? ਤੁਹਾਡੇ ਨਾਲ ਉਹਨਾਂ ਨੇ ਦੇਖ ਲਿਆ ਕਿ ਜਿਹੜੇ ਬੱਚੇ ਹੈਗੇ ਨੇ, they turned out okay, I hope, ਹੈ ਨਾ? So that's why grandparents sometimes ਉਹ relaxed ਹੁੰਦੇ ਨੇ, ਕਿਉਂਕਿ ਉਹਨਾਂ ਨੂੰ stress ਘੱਟ ਹੁੰਦਾ। ਅਸੀਂ as parents ਜ਼ਿਆਦਾ ਪਰੇਸ਼ਾਨੀ ਲੈਂਦੇ ਹਾਂ, ਪਰ ਉਹ automatically ਕਈ ਵਾਰੀ ਕਹਿ ਦਿੰਦੇ ਨੇ, ਪੁੱਤਰ ਠੀਕ ਹੋ ਜਾਣਾ, ਤੁਸੀਂ ਫਿਕਰ Yeah. ਨਾ ਕਰੋ, ਪਰ ਜਦੋਂ automatically. ਅਸੀਂ ਛੋਟੇ ਸੀ ਉਦੋਂ ਤਾਂ ਨਹੀਂ ਸੀ ਉਹ ਇਹ ਠੀਕ ਹੋ ਜਾਣਾ, No, ਉਦੋਂ ਤਾਂ because ਨਹੀਂ, ਉਦੋਂ ਉਹਨਾਂ ਨੂੰ ਫਿਕਰ ਸੀ ਨਾ, how are my kids going to turn out? Are they going to be successful? Are they going to go to school? Hope they don't get into any trouble. ਏਦਾਂ ਦੀਆਂ ਚੀਜ਼ਾਂ as a parent ਸਾਨੂੰ ਪਰੇਸ਼ਾਨੀ ਹੁੰਦੀ ਹੈ, but that's why you see grandparents, they just enjoy because Yeah, they know they have proof that, you know, things will work out. Oh, I know. ਜਦੋਂ ਵੀ
Like my kids go to the in-laws' house, cookies, chocolate, and I'm like, when we were kids, we didn't get any of this stuff. Mm-hmm. ਇਹਨਾਂ ਲਈ ਤਾਂ ਉਹ ਕੁਛ ਚਾਹੀਦਾ ਪੁੱਤ like ਸਾਨੂੰ ਲਈ ਜਦੋਂ ਅਸੀਂ ਛੋਟੇ ਸੀ ਉਹ ਬਣਾ Yeah. ਲਓ ਆਪ like you know what I mean, like do it yourself. And like these kids ਆ ਚਾਹੀਦਾ ਤੈਨੂੰ ਆ ਚਾਹੀਦਾ like Mm-hmm. but I Mm-hmm. guess that's what I tell my kids. I'm like ਜਦੋਂ ਤੁਹਾਡੇ ਨਿਆਣੇ ਹੋਏ we're going to do the same thing. That's the job of grandparents. Yeah. ਖਲਾ ਪਲਾ ਕੇ okay ਤੁਹਾਡੀ ਲੈ ਲਓ ਹੁਣ Mm-hmm. Mm-hmm. So yeah, and I didn't mention this, but the other thing that really does reduce stress is living in gratitude. And that's a huge part of mindfulness. So gratitude ਹੈਗਾ ਸ਼ੁਕਰਾਨਾ ਜਦੋਂ ਅਸੀਂ ਸ਼ੁਕਰਾਨੇ 'ਚ ਰਹਿੰਦੇ ਆ ਨਾ ਉਹਦੇ ਨਾਲ ਵੀ ਸਾਡਾ ਸਟ੍ਰੈਸ ਜਿਹੜਾ ਹੈ ਕਾਫੀ ਡਾਊਨ ਹੋ ਜਾਂਦਾ ਹੈ ਐਂਡ joy happiness ਉਹਨਾਂ ਚੀਜ਼ਾਂ ਸ਼ੁਕਰਾਨੇ ਦੇ ਨਾਲ ਐਜ਼ ਅ ਸਾਇੰਸ ਲਿੰਕ ਹੈਗਾ ਪਰ ਲੋਕੀ ਇਹ ਭੁੱਲ ਜਾਂਦੇ ਆ ਬਸ ਉਹਨਾਂ ਨੇ ਦੇਖਣਾ ਉਹਦੇ ਕੋਲ ਆਇਆ ਮੇਰੇ ਕੋਲ ਹੈ ਨਹੀਂ ਉਹਦੇ ਕੋਲ ਆ ਚੀਜ਼ ਆ ਮੇਰੇ ਕੋਲ ਹੈ ਨਹੀਂ ਉਹ ਆ ਕਰਦਾ ਮੈਂ ਆ ਕਰਦਾ so there's always that comparison ਪਰ ਲੋਕੀ ਇਹ ਭੁੱਲ ਜਾਂਦੇ ਆ you still have a roof over your head you have good health yeah like it's the little things that you need to be grateful for yeah like Yeah. you don't need to really ਮੇਰੇ ਕੋਲ Rolls Royce ਹੈ ਨਹੀਂ you're not going to be grateful you have a car mm-hmm. A to Z B So one of the things I tell my clients, my patients, is ਜਦੋਂ ਤੁਸੀਂ ਉੱਠਦੇ ਆ ਨਾ, spend some time and list 5 things that you're grateful for. You woke up, you're grateful for that, right? Mhm. ਕੋਈ guarantee ਨਹੀਂ ਹੁੰਦੀ ਕਿ ਤੁਸੀਂ ਉੱਠ ਪੈਣਾ, right? ਜਦੋਂ ਅਸੀਂ ਸੌਂਦੇ ਆ. So be grateful that you just woke up. Be grateful that you're in a bed. Be grateful that you have a roof over your head. You have hot water running. All the little things that you're grateful for. You have feet, you have legs that get you out of bed, 100% and you're able to be independent, feed yourself. All of these basic things we take for granted. But if we just change ਸਾਡੀ ਸੋਚ ਨਹੀਂ ਅਸੀਂ ਥੋੜੀ ਜਿਹੀ ਬਦਲਦੇ ਆ ਨਾ ਬਈ ਇਹਨਾਂ ਚੀਜ਼ਾਂ ਵਾਸਤੇ ਅਸੀਂ ਸਾਨੂੰ ਸ਼ੁਕਰਾਨਾ ਵੀ ਹੈਗਾ ਉਹਦੇ ਨਾਲ ਵੀ ਤੁਹਾਡਾ ਜਿਹੜਾ ਸਟ੍ਰੈਸ ਹੈਗਾ ਉਹ ਘਟ ਜਾਂਦਾ ਹੈਗਾ so living in gratitude mindfulness ਦਾ ਬੜਾ ਵੱਡਾ ਹਿੱਸਾ ਹੈਗਾ that if you want to suffer less have less stress that you live in gratitude that's a huge part of well-being of good psychological health So what do you think are the key takeaways for ਆਪਣੀ community ਜਾਂ ਜਿਹੜੇ ਸੁਣ ਰਹੇ ਹੋਣ ਕੀ ਕਰਨਾ ਚਾਹੀਦਾ like to try to relieve their stress ਜਿੱਦਾਂ then by then hmm Well, the biggest thing you can do is stay focused in the present moment. Okay? ਜਦੋਂ ਅਸੀਂ ਫਿਕਰ ਕਰਨੇ ਆ ਅਸੀਂ ਸੋਚਦੇ ਆ ਉਹਦੇ ਨਾਲ ਫਾਇਦਾ ਹੈਗਾ there's no ਫਾਇਦਾ in it so number 1 stay in the present moment make sure you get some sunshine fresh air and make sure you're eating well make sure that you have a list of things that you enjoy every single day and to see apni body nu jehdi cheez ਨਾਲ you can lower your blood pressure you can bring your heart rate down do some deep breathing all of those things are going to reduce your stress before I forget but I mean like ਮੈਨੂੰ ਲੱਗਦਾ ਜੇ ਕਿਸੇ ਨੂੰ ਆਪ ਵੀ ਪਤਾ ਹੋਵੇ they're stressed ਪਰ ਆਪਣੀ ਕਮਿਊਨਿਟੀ 'ਚ ਇਹ ਵੀ ਹੈਗਾ ਕਿਸੇ ਨੇ ਗੱਲ ਨਹੀਂ ਕਰਨੀ like you feel ashamed or you feel afraid to talk to somebody ਮੈਨੂੰ ਆ feelings ਹੋ ਰਹੀਆਂ like I'm going through this so ਉਹ ਬੰਦਾ ਕਿੱਦਾਂ how can you overcome that I think that ਗੋਬ ਜਿਹੜਾ ਅਸੀਂ ਅੱਜ discussion ਕਰ ਰਹੇ ਹਾਂ ਨਾ that is hopefully opening some opportunities for people and ਅਸੀਂ ਜਦੋਂ ਸੁਣਨੇ ਆ the word stress ਅਸੀਂ ਨਾ ਸੁਣ ਸਕਦੇ ਹਾਂ ਕਿਸੇ ਦੀ ਤਕਲੀਫ ਜਿਹੜੀ ਹੈ ਨਾ ਜੇ ਤੁਸੀਂ ਉਹਦੇ ਬਾਰੇ ਕੁਝ ਕਰ ਨਹੀਂ ਸਕਦੇ ਐਟਲੀਸਟ ਤੁਸੀਂ ਲਿਸਨ ਕਰ ਸਕਦੇ ਹੋ ਸੋ ਜਿਹੜਾ ਅਸੀਂ ਆਪਣਾ ਬਿਹੇਵੀਅਰ ਮਾਡਲ ਕਰਦੇ ਆ ਨਾ ਉਹਦੇ ਨਾਲ ਹੋਰਾਂ ਤੇ ਵੀ ਅਸਰ ਪੈਂਦਾ ਹੈਗਾ ਸੋ ਗੋਇੰਗ ਫਾਰਵਰਡ ਫॉर you if you listen to somebody who's experiencing stress you're doing something very useful and helpful and you're modeling it and ਤੁਸੀਂ ਵੀ ਆਪਣੀ ਗੱਲ ਅਸੀਂ ਬੱਚਿਆਂ ਨਾਲ ਕਰ ਸਕਨੇ ਆ ਅਸੀਂ ਕਿਸੇ ਨਾਲ ਕਰ ਸਕਨੇ ਆ ਸਟ੍ਰੈਸ ਦੀ ਗੱਲ ਇਹਦਾ ਇਹ ਨਹੀਂ ਮਤਲਬ ਹੈਗਾ ਕਿ ਅਸੀਂ ਚਾਹੁੰਦੇ ਹਾਂ ਕੋਈ ਸਾਡਾ ਹੱਲ ਲੱਭੇ ਲੇਕਿਨ ਅਸੀਂ ਸੁਣ ਸਕਦੇ ਹਾਂ ਇੱਕ ਦੂਜੇ ਦਾ that's just the opening thing ਕਿ ਉਹਦੇ ਬਾਰੇ ਤੁਸੀਂ ਇਹ ਨਾ ਸੋਚੋ solutions ਲੱਭ ਰਹੇ ਹੋ ਪਰ ਤੁਸੀਂ ਆਪਣਾ ਮਨ ਹਲਕਾ ਕਰ ਸਕਦੇ ਹੋ right yeah so just opening up the conversation
wherever you are. ਸੋ ਤੁਸੀਂ ਸਾਡੇ ਨਾਲ ਕੋਈ ਬਰੀਥਿੰਗ ਟੈਕਨੀਕ ਸ਼ੇਅਰ ਕਰ ਸਕਦੇ ਹੋ? Yeah, so ਜਦੋਂ ਅਸੀਂ ਸਾਹ ਲੈਂਦੇ ਆ ਨਾ ਅੰਦਰ ਹੌਲੀ ਹੌਲੀ ਐਂਡ ਅਸੀਂ ਰਿਲੀਜ਼ ਕਰਨੇ ਆ, ਜਦੋਂ ਤੁਸੀਂ ਰਿਲੀਜ਼ ਕਰਦੇ ਹੋ ਨਾ ਆਪਣੀ ਬ੍ਰੈਥ, ਉਹਦੇ ਨਾਲ ਜਿਹੜੀ ਸਾਡੀ ਬਾਡੀ ਦੇ ਟੌਕਸਿਨਸ ਹੈਗੇ ਨੇ, ਸਾਡਾ ਵੇਸਟ ਹੈਗਾ, ਉਸ ਚੀਜ਼ਾਂ ਅਸੀਂ ਨਿਕਾਲਨੇ ਆ। ਉਹਦੇ ਨਾਲ ਨਾ ਸਾਡਾ ਜਿਹੜਾ ਜਿਸਮ ਹੈ ਰਿਲੈਕਸਡ ਹੋ ਜਾਂਦਾ ਹੈ, ਕਿਉਂਕਿ ਅੰਦਰ ਜਦੋਂ ਤੁਸੀਂ ਸਾਹ ਲੈਂਦੇ ਹੋ ਯੂ ਆਰ ਟੇਕਿੰਗ ਇਨ ਨਿਊਟ੍ਰੀਐਂਟਸ ਦੈਟ ਯੂਰ ਬਾਡੀ ਨੀਡਸ। ਜਦੋਂ ਤੁਸੀਂ ਸਾਹ ਬਾਹਰ ਕੱਢਦੇ ਹੋ ਨਾ, it is a way of getting rid of waste. And so your body feels really good. So the most important thing when you breathe is your body actually relaxes on the exhale. ਜਦੋਂ ਅਸੀਂ ਬਾਹਰ ਕੱਢਨੇ ਆ ਸਾਹ, so ਤੁਸੀਂ 4 points ਦੇ ਅੰਦਰ ਲਾ ਸਕਦੇ ਹੋ ਸਾਹ, and it looks like this. 2, 3, 4, breathe in, and then breathe out to the count of 6. 1, 2, 3, 4, 5, 6. So inhale and then slowly exhale. But ਤੁਹਾਡਾ concentration ਤੁਹਾਡੇ ਸਾਹ ਤੇ ਹੋਣਾ ਚਾਹੀਦਾ। ਜੇ ਤੁਸੀਂ ਆਪਣਾ concentration contract ਤੇ ਫਿਕਰ ਤੇ ਲਾ ਰਹੇ ਹੋ ਨਾ, ਤੁਹਾਨੂੰ ਸਾਹ ਦਾ ਫਾਇਦਾ ਨਹੀਂ ਆਣਾ। So you have to relax. You have to take in a breath slowly and release it. And ਜਦੋਂ ਤੁਹਾਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਤੁਸੀਂ ਆਪਣੀ concentration ਕਰੋ ਆਪਣੀ breathing ਤੇ, I can guarantee you ਤੁਹਾਨੂੰ ਨੀਂਦ ਅੱਛੀ ਆਏਗੀ ਜੇ ਇਹਦੇ ਤੇ focus ਕਰੋਗੇ। Okay, So it's perfect. automatic medication. Hopefully ਤੁਹਾਨੂੰ ਅੱਜ ਦੀ ਐਪੀਸੋਡ ਪਸੰਦ ਆਈ ਹੋਗੀ। Please share and like. Empower Talks is hoping to change one life at a time. Thank you and see you next week.